10-10 ਵੀਡੀਓ ਕਰਦੇ ਨੇ क्या बात है साकी साहब ਸਾਧ ਉਹ ਜਿਹੜੀਆਂ ਬੱਤੀਆਂ ਨਹੀਂ ਬਲਦੀਆਂ ਪਈਆਂ आहो ਉਹ ਫਸ ਗਿਆ ਗਏ अच्छा ਚੜ੍ਹਦੇ ਉੱਥੇ ਖਲੋ ਲੇਟ ਆ ਗਿਆ ਡਾਕਟਰ ਅੱਗੇ ਆਣਾ अच्छा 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 सही आ रही चस अगे चलिए नहीं बस आगे मिट्टी बहुत है ਉਹ ਵੇ ਸਾਧ वो देख सारा वो देख वो कल्टी नहीं हो सकती गाड़ी देख ਐਹੀ ਸੀ ਨਾ ਪਹਿਲਾਂ ਜਿਹੜਾ ਫਸਿਆ ਸੀ ਗੱਡੀਆਂ ਤੇ ਬਹੁਤ ਆ ਰਹੀ ਨੇ